Inna lillahi wa inna ilaihi raji'un. ਬੜਾ ਔਖਾ ਜਿਹਾ ਮਜ਼ਮੂਨ ਬਾਨੀਆਂ ਮੇਰੇ ਜ਼ਿੰਮੇ ਲਾਇਆ ਹੈ। ਹੁਸੈਨ ਬਾਦਸ਼ਾਹ ਦੀ 4 ਸਾਲਾਂ ਦੀ ਜ਼ਈਫਾ ਧੀ ਦੀ ਗੁਰਬਤ ਮਿੰਬਰ ਦੀ ਕਸਮ ਹੈ, ਮੈਂ ਸੈਯਦ ਹਾਂ। ਮੇਰੇ ਵਾਸਤੇ ਗੱਲਾਂ ਔਖੀਆਂ ਹਨ ਜਿਹੜੀਆਂ ਮੇਰੇ ਜ਼ਿੰਮੇ ਲੱਗੀਆਂ, ਠੀਕ ਹੈ। ਹੁਸੈਨ ਦੀ ਗੁਰਬਤ ਦਾ ਹੁਕਮ ਹੈ, ਸੈਯਦਾਦਾ ਬਿਆਨ ਕਰੋ, ਜਿਹਦੇ ਬਾਰੇ 'ਚ ਬਾਰਵਾਂ ਬਾਦਸ਼ਾਹ ਪਰਦੇ 'ਚ ਰਤ ਰੋ ਕੇ ਫਰਮਾਉਂਦਾ ਹੈ, ਮੇਰਾ ਸਲਾਮ ਹੋਵੇ ਉਸ 4 ਸਾਲਾਂ ਦੀ ਜ਼ਈਫਾ ਮਸਤੂਰ ਤੇ। ਇਹ ਸ਼ਰਮਾ ਕੇ ਨਾ ਰੋਵਿਆ ਅੱਜ ਦੀ ਰਾਤ, ਅੱਜ ਦੀ ਰਾਤ ਸਈਦਾਂ ਤਾਂ ਬੜੀ ਔਖੀ ਹੈ। ਹਿੰਮਤ ਨਹੀਂ, ਲੇਕਿਨ ਪਤਾ ਨਹੀਂ ਜ਼ਿੰਦਗੀ 'ਚ ਰਾਤ ਨਸੀਬ ਹੋਵੇ ਨਾ ਹੋਵੇ। ਬਾਰਵਾਂ ਬਾਦਸ਼ਾਹ ਪਰਦੇ 'ਚ ਰੱਤ ਰੋ ਕੇ ਫਰਮਾ ਰਹੇ ਨੇ। ਚਲੋ ਮੈਂ ਇੱਕ ਫਿਤਰਤ ਦੀ ਗੱਲ ਕਰਦਾ, ਇਹ ਚਿੱਟੀਆਂ ਦਾੜੀਆਂ ਵਾਲੇ ਬਜ਼ੁਰਗ ਤਸ਼ਰੀਫ ਫਰਮਾ, ਇਹਨਾਂ ਜਵਾਨਾਂ ਦੀ ਹਾਏ ਔਖੀ ਨਿਕਲਦੀ। ਇਹਨਾਂ ਨੂੰ ਤੁਸੀਂ ਦੱਸੋ, ਤੁਹਾਡੀ ਦਾੜੀ ਨੂੰ ਸਫੈਦ ਹੋਣ 'ਚ ਕਿਤਨਾ ਅਰਸਾ ਲੱਗਾ, ਇਹਨਾਂ ਦੱਸੋ। 40 ਸਾਲ, 45 ਸਾਲ, ਹੁਣ ਮਾਤਮੀ ਉਹ ਜੁਮਲਾ ਸੁਣੋ, ਬਾਰਵਾਂ ਪਰਦੇ 'ਚ ਰੱਤ ਰੋ ਕੇ ਫਰਮਾ ਰਹੇ, ਮੇਰਾ ਸਲਾਮ ਹੋਵੇ ਉਸ 4 ਸਾਲਾਂ ਦੀ ਜ਼ਈਫਾ ਮਸਤੂ। 4 ਸਾਲਾਂ 'ਚ ਵੀ ਕਹਿੰਦੇ ਵਾਲ ਸਫੈਦ ਹੋਸਲੇ ਨਾ, ਮੇਰਾ ਸਲਾਮ ਹੋਵੇ ਉਸ 4 ਸਾਲਾਂ ਦੀ ਜ਼ਈਫਾ ਮਸਤੂਰ ਤੇ, ਜਿਹਦੇ ਰੁਖਸਾਰਾਂ ਦਾ ਰੰਗ ਕਰਬਲਾ ਤੋਂ ਲੈ ਕੇ ਕੂਫਾ, ਕੂਫਾ ਤੋਂ ਲੈ ਕੇ ਸ਼ਾਮ ਤਾਈਂ ਮੁਸਲਸਲ ਤਬਦੀਲ ਹੁੰਦਾ ਰਿਹਾ। ਬਿਸਮਿਲਾ ਕਰਾਂ ਬਾਬਾ, ਹੌਸਲੇ ਨਾ ਰੋਵਿਆ। ਇੱਕ ਬੰਦਾ ਇਮਾਮੇ ਸੱਜਾਦ ਦੇ ਕੋਲ ਆਇਆ, ਜਦੋਂ ਕੈਦਾਂ ਰਿਹਾ ਹੋ ਗਈਆਂ ਨਾ ਮੇਰੇ ਮਜ਼ਲੂਮ ਇਮਾਮ ਦੀਆਂ, ਮਾਵਾਂ ਭੈਣਾਂ ਦੀਆਂ, ਮੈਂ ਤੁਹਾਡਾ ਬੱਚਾ, ਤੁਹਾਡਾ ਵੀਰ ਹਾਂ, ਇੱਕ ਮਿੰਨਤ ਕਰਾਂ ਦਾ, ਇੱਕ ਲਾਜ਼ਾ ਜ਼ਰਾ ਹਮੋਸ਼ੀ ਨਾਲ ਸੁਣੋ। ਤੁਹਾਡੇ ਕਾਣ ਵਹਿਣ ਕਰਨ ਲੱਗਾ, ਧੀਆਂ ਦੇ ਉਜੜਨ ਦੇ ਵਹਿਣ ਕਰਨ ਲੱਗਾ, ਮੈਂ ਦੁਆ ਮੰਗਦਾ ਅੱਜ ਦੀ ਰਾਤ ਦਾ ਸਦਕਾ ਕਿਸੇ ਸ਼ਰੀਫ ਦੀਆਂ ਧੀਆਂ ਨਾ ਉਜੜਨ। ਅਲੀ ਬਾਦਸ਼ਾਹ ਦੀਆਂ ਜਾਈਆਂ ਤੁਹਾਡੀਆਂ ਕੂਕਾਂ ਕਬੂਲ ਫਰਮਾਵੇ। ਤੁਸਾਂ ਮੈਂ ਤੂੰ ਸੁਣ ਕੇ ਹਾਏ ਕੀਤੀ ਹੈ ਨਾ, ਮਦੀਨੇ ਇੱਕ ਬੰਦਾ ਇਮਾਮੇ ਸੱਜਾਦ ਦੇ ਕੋਲ ਆਇਆ, ਆਦੇ ਮੌਲਾ ਤੁਹਾਡੀਆਂ ਕੈਦਾਂ ਛੁੱਟ ਗਈਆਂ। ਮੌਲਾ ਰੋਂਦਾ ਤੇ ਬੰਦਾ ਔਖੇ ਟਾਈਮ ਵਿੱਚ, ਮੌਲਾ ਕੈਦਾਂ ਛੁੱਟਣ ਦੇ ਬਾਅਦ ਵੀ ਖੂਨ ਕਿਉਂ ਰੋਂਦੇ ਹੋ? ਇਮਾਮੇ ਸੱਜਾਦ ਰੋਂਦੇ ਰੋਂਦੇ ਮਿੱਟੀ ਤੇ ਬਹਿ ਗਏ। ਹੁਸੈਨ ਬਾਦਸ਼ਾਹ ਦਾ ਗੈਰਤ ਦਾ ਮਰੀਜ਼ ਇਮਾਮ ਪੁੱਤਰ ਰੋ ਕੇ ਫਰਮੈਂਦਨ, ਮਿੱਟੀ ਤੇ ਬਹਿ ਕੇ ਫਰਮੈਂਦਨ, ਹੈ ਬੰਦਾ ਏ ਖੁਦਾ, ਜਿਹੜਾ ਸਵਾਲ ਕੀਤਾ ਹੀ ਹੁਣ ਪੁੱਛ, ਮੌਲਾ ਪੁੱਛਣਾ ਇਹ ਚਾਹਨਾ ਤੁਹਾਡੀਆਂ ਕੈਦਾਂ ਛੁੱਟ ਗਈਆਂ, ਮੌਲਾ ਹੁਣ ਵੀ ਕਸਰਤ ਨਾਲ ਖੂਨ ਰੋਂਦੇ ਹੋ, ਮੌਲਾ ਤੁਹਾਨੂੰ ਔਖੇ ਟਾਈਮ ਦੀ ਕਿਹੜੀ ਗੱਲ ਯਾਦ ਆਉਂਦੀ? ਇਮਾਮੇ ਸੱਜਾਦ ਦਾ ਫਿਰ ਅੱਖੀਂ ਦਾ ਖੂਨ ਜਾਰੀ ਹੋਇਆ, ਰੋ ਕੇ ਫਰਮੈਂਦਨ, ਹੈ ਬੰਦਾ ਏ ਖੁਦਾ, ਮੈਨੂੰ ਸ਼ਾਮ ਦੇ ਬਾਜ਼ਾਰ ਦਾ ਕੋਈ ਵਕਤ ਯਾਦ ਆਇਆ,
ਮੌਲਾ ਕਿਹੜਾ ਵਕਤ? ਇਮਾਮ ਫਰਮਾਇਆ ਇੱਕ ਦਿਨ ਐਸਾ ਇੱਕ ਮੋੜ ਆਈ ਜਿੱਥੇ ਮੈਂ ਕੜੀਆਂ ਵਾਲੇ ਹੱਥਾਂ ਤੇ ਮੱਥਾ ਰੱਖ ਕੇ ਬੈਠਾ ਹਾਂ। ਇਮਾਮ ਫਰਮਾਇਆ ਨੇ ਅਚਾਨਕ ਦੋ ਰੁੱਧੇ ਹੋਏ ਹੱਥ ਨਿੱਕੇ ਨਿੱਕੇ ਮੇਰੇ ਰੁਖਸਾਰਾਂ ਤੇ ਆਏ। ਇਮਾਮ ਫਰਮਾਇਆ ਮੈਂ ਗਸ਼ ਵਿੱਚ ਆ, ਮੇਰੇ ਕੰਨਾਂ ਚ ਕੰਬਦੀ ਹੋਈ ਕਮਜ਼ੋਰ ਆਵਾਜ਼ ਆਈ, ਸੱਜਾਦ ਵੀਰ ਸੱਜਾਦ। ਇਮਾਮ ਫਰਮਾਇਆ ਮੈਂ ਸਰ ਚ ਆਇਆ ਤੇ ਦੇਖਿਆ ਕਿਆ ਹੈ, ਮੇਰੀ 4 ਸਾਲਾਂ ਦੀ ਕੈਦਣ ਭੈਣ ਸਕੀਨਾ। ਅਮੀਰ ਉਹ ਬੰਦਾ ਜਿਹੜਾ ਅੱਜ ਦੀ ਰਾਤ ਵੀ ਬਾਈ ਜ਼ਾਕਿਰ ਦੀ ਮੁਹਤਾਜੀ ਚ ਰੋਮਣ ਆਇਆ। ਇਮਾਮ ਫਰਮਾਇਆ ਨੇ ਮੈਂ ਸਰ ਚ ਆਇਆ, ਮੈਂ ਕਿਹਾ ਜੀ ਸਕੀਨਾ। ਇਮਾਮ ਫਰਮਾਇਆ ਨੇ ਇੰਜ ਰੁੱਧੇ ਹੋਏ ਹੱਥ, ਇੰਜ ਰੁੱਧੇ ਹੋਏ ਹੱਥ, ਇੰਜ ਰੁਖਸਾਰਾਂ ਤੇ ਰੱਖੇ, ਗੱਲ ਚ ਬਾਈ ਪਾ ਲਈਆਂ। ਰੋਕਿਆ ਦੀ ਸੱਜਾਦ, ਮੈਂ ਤੇਰੀ ਥੱਕੀ ਹੋਈ ਭੈਣ ਆ, ਸੱਜਾਦ ਮੈਂ ਤੇਰੀ ਰੁੱਲੀ ਹੋਈ ਭੈਣ ਆ, ਸੱਜਾਦ ਕਰਬਲਾ ਤੋਂ ਲੈ ਕੇ ਕੂਫਾ, ਕੂਫਾ ਤੋਂ ਲੈ ਕੇ ਸ਼ਾਮ ਤਾਈਂ ਮੈਂ ਤੇਰੇ ਕੋਲੋਂ ਕੁਝ ਨਹੀਂ ਮੰਗਿਆ। ਅੱਜ ਅਗਰ ਇਸ ਔਖੇ ਟਾਈਮ ਵਿੱਚ ਤੇਰੇ ਕੋਲ ਕੁਝ ਮੰਗਾਂ ਤੇ ਦੇਸੇ। ਇਮਾਮ ਸੱਜਾਦ ਇਸ ਦੀ ਘੁੱਗਦਾ ਪਈ। ਇਮਾਮ ਸੱਜਾਦ ਫਰਮਾਇਆ ਸਕੀਨਾ ਕੀ ਹੋਇਆ? ਮੈਂ ਰੱਸੀਆਂ ਚ ਕਹਿਦਾ, ਮੈਂ ਅੱਜ ਵੀ ਹੁਸੈਨ ਦਾ ਪੁੱਤਰ ਹਾਂ, ਮੈਂ ਸੱਜਾਦ ਦਾ ਮੰਗ ਕਿਆ ਮੰਗਣਾ ਚਾਹੁੰਦੀ ਹੈ? ਜਿਤਨਾ ਮਾਤਮ ਕਰ ਸਕਦੇ ਹੋ ਕਰਿਆ ਹੈ। ਰੁੱਧੀਆਂ ਹੋਈਆਂ ਬਾਈ ਕਹਿ ਦੀਏ ਹੋਕੇ ਫਿਰਾ ਦੇ ਗੱਲ ਚ ਪਾ ਕਹਿ ਦੀਏ, ਸੱਜਾਦ ਅਗਰ ਦੇ ਸਕਦੇ ਤੇ ਇਤਨੀ ਮਿੰਨਤ ਲਾ, ਮੇਰੇ ਪਿਓ ਦੇ ਕਾਤਲ ਨੂੰ ਆਖ ਮੇਰੇ ਮੂੰਹ ਤੇ ਤਾਜ਼ੀਆਨੇ ਨਾ ਮਰੇ, ਇਹ ਉੱਥਾ ਮਰੇ ਦਾ ਜਿੱਥੇ ਬਾਬਾ ਬੋਸੇ। ਮੈਂ ਡਰੀ ਹੋਈ ਆ, ਬਿਸਮਿਲਲਾ ਅਜ਼ਰਕਮਨਲਾ। ਅਮੀਰ ਬਣ ਕੇ ਅਮੀਰਾਂ ਦਾ ਫਜ਼ਾਇਲ ਸੁਣਿਆ ਕਰੋ, ਗਰੀਬ ਬਣ ਕੇ ਸ਼ਹੀਦਾਂ ਦੀ ਗੁਰਬਤ ਸੁਣੀ ਕਰੋ। ਜਵਾਨੀਆਂ ਮਾਣੇ, ਸ਼ਾਮ ਦਾ ਇੱਕ ਸੈਯਦਜ਼ਾਦਾ ਵਸਣ ਵਾਲਾ ਇਬਰਾਹੀਮ, ਮੈਂ ਵੇਹਣ ਸ਼ੁਰੂ ਕਰਨ ਲੱਗਾ। 4 ਸਾਲਾਂ ਦੀ ਸਹਿਣ ਦੇ ਦੁਰਬਰਾਮਦ ਹੋ ਸਨ। ਤਾਰੀਖ ਲਾ ਦੇ ਹੁਸੈਨ ਬਾਦਸ਼ਾਹ ਦੀ ਧੀ ਦੀ ਕਬਰ ਚ ਪਾਣੀ ਆਉਂਦਾ ਹਾ, ਉਹ ਸ਼ਾਮੀ ਸੈਯਦ ਇਬਰਾਹੀਮ ਬੜਾ ਤਹੱਜਦ ਗੁਜ਼ਾਰ, ਉਹਦੀਆਂ ਧੀਆਂ ਵੀ ਤਹੱਜਦ ਗੁਜ਼ਾਰ। ਉਹਦੇ ਖਾਬ ਵਿੱਚ ਸਹਿਣ ਆਏ, ਸਹਿਣ ਫਰਮਾਇਆ ਇਬਰਾਹੀਮ ਮੈਨੂੰ ਪਾਣੀ ਚੰਗਾ ਨਹੀਂ ਲੱਗਦਾ, ਜਿਵੇਂ ਕਿਵੇਂ ਮੇਰੀ ਕਬਰ ਚੋਂ ਪਾਣੀ ਕੱਢੋ। ਇਬਰਾਹੀਮ ਧੀਆਂ ਨੂੰ ਆਖਿਆ, ਪਰਦਾਦਾਰ ਹੋ ਸੈਯਦਜ਼ਾਦੀਆਂ ਹੋ, ਤੁਸਾਂ ਕਬਰ ਚ ਲਵੋ ਤੇ ਮੈਨੂੰ ਇਹ ਦੱਸੋ ਹੁਸੈਨ ਬਾਦਸ਼ਾਹ ਦੀ ਧੀ ਕਿਵੇਂ ਸੁੱਤੀ ਪਈ ਹੈ। ਬਸ ਇਹੋ ਮੇਰੀ ਗੱਲਬਾਤ ਆਈ, ਇੱਥੋਂ ਮੈਂ ਵਹਿਣ ਸ਼ੁਰੂ ਕਰਨਾ ਹੈ। ਇਬਰਾਹੀਮ ਦੀ ਵੱਡੀ ਧੀ ਕਬਰ ਚ ਲੱਥੀ, ਕਬਰ ਚ ਲਹਿੰਦਿਆਂ ਪਹਿਲਾ ਵੈਣ ਕਰਕੇ ਆਦੀ ਹੈ, ਹਾਏ ਸਕੀਨਾ। ਧੀ ਗਸ਼ ਕਰ ਗਈ, ਪਿਓ ਕਬਰ ਚੋਂ ਧੀ ਨੂੰ ਬਾਹਰ ਕੱਢਾ, ਇੰਜ ਧੀ ਦੇ ਸਰਾਂਦੀ ਵਾਲੇ ਪਾਸੇ ਆ ਬੈਠੇ ਜਿਵੇਂ ਨਮਾਜ਼ੀ ਤਸ਼ਹੁਦ ਚ ਬਾਂਦਾ ਹੈ। ਧੀ ਦਾ ਸਰ ਚੁੰਮ ਕੇ ਆਦਾ ਹੈ, ਮੇਰਾ ਬੱਚਾ ਉੱਚੇ ਵੈਣ ਨਾ ਕਰ, ਇਹ ਸ਼ਾਮ ਹੈ, ਇਹ ਸ਼ਾਮ ਵੱਡੇ ਦੁੱਖ ਦਿੱਤਨ ਅਲੀ ਬਾਦਸ਼ਾਹ ਦੀਆਂ ਧੀਆਂ ਨੂੰ। ਪਿਓ ਨੇ ਧੀ ਅੱਗੇ ਹੱਥ ਜੋੜੇ, ਧੀ ਨੂੰ ਆਦਾ ਮੇਰੀ ਧੀ ਇਹ ਤੇ ਦੱਸ, ਹੁਸੈਨ ਬਾਦਸ਼ਾਹ ਦੀ ਧੀ ਮੇਰੀ ਸੈਣ ਕਫਨ ਪਾਤੀ ਪਈ ਆ ਕੋਈ ਨਾ? ਇੱਥੋਂ ਮੈਂ ਵਹਿਣ ਕਰਨ ਲੱਗਾ, ਜਿਹੜੇ ਮਾਤਮੀ ਹੋਏ ਮੈਨੂੰ ਨਜ਼ਰ ਆ ਜਾਓ ਉਹਦੇ ਪਹਿਲੀ ਸਤਰ ਦੇ। ਜਿਹੜਾ ਪਿਓ ਬਾਰ ਬਾਰ ਆਖੇ ਨਾ ਧੀ ਹੁਸੈਨ ਬਾਦਸ਼ਾਹ ਦੀ ਧੀ
میری مرشزادی کفن پاتی پہ یا کوئی نہ اس وقت دھی پیو دے مو دو ڈے کے جڑی گل کیتے ہو وین تو اڈے حوالے کرن لگا دھی پیو دو ڈے کے آدھیے تو کفن دا پچھ دا ہے بابا میں آکے تے منت نہیں کرنی نا بھائی رو رون مقدر دا ہوں دے ماتم کر کے دنیا نو دسو ساڑا وڈا نقصان ہوئے حوصلے نال پیو دے موں دڑے کیا دیے توں کفن دا پچھ دا ہے بابا میں ڈٹھیاں باؤں بے وسیاں ہیں ماتم دی دعوت پیا دینا توں کفن دا پچھ دا ہے بابا میں ڈٹھیاں باؤں بے وسیاں ہیں تو کفن دا پچھ دا ہے بابا میں ڈٹھیاں باؤں بے وسیاں ہیں جیڑی چھوٹی قیدن ہول گئی ہے ماتم جیڑی چھوٹی قیدن ہول گئی ہے اوندے گل وچ ہون تائیں رسیاں اجرکم من اللہ اے حق مندہ بسم اللہ سردہ پرسالی دیاں دی حسرت آج نہ روسو تے قبر اچھ روسی بندہ بسم اللہ بسم اللہ میری دھیے یا بین جس در لے کے آنین جڑا میں اقسام وط لے کے آوے اجا میں نو دیکھن دیو کیڑی خوش نصیبہ کے جڑا حسین بادشاہ دیاں تے پترہ نو رون دی جڑا دین وط قبر اچھ واپس بھیجا اس دھی وط غش دوجی واری کیتا دھی نو قبر چو باہر کڑ کے آدھے دھی سین دے جو گالتے ہتھان چ رسیاں نے میری دھی میں تیرا بابا منت کرے نا سین نو آنکھ رسیاں کھولن دے ابراہیم دی دھی وط قبر چلتیے حسین بادشاہ دی دھی دے قدمہ کو ہان اللہ کیا دیے سین میڈا بابا منت کرے نا جو رسیاں کھولن دے رسیاں کھولن دا نام آیا ہے حسین بادشاہ دی دھی دا میت اللہ ہے کمرے میت چو آواز آئیے نا کھولے رسیاں بھیڑ میں وانجے چاچے کونڈ کھلے سامے جڑا را سارے ویچے مارے آنے ہر ظلم دی خبار کر لو ماتم تو اڈے ماتم کان پہ محنت کر دا رو کے آنکھو نہ آئے حسین جڑا بی بی گل کیتی ہے ایک لازہ رکے آئے میں مسائب اچھ کا دیکال نہیں کی تھی کوشش کران دا سمجھا کے پڑا فطرت دیگل کرن لگا پتران دی فطرت ہون دی یہ پتر پیو دینال زیادہ گلن کریں دین دھیاں بول دیاں نہیں پیو دے موند زیادہ وہ دیاں نے جڑا تیجی وار ابراہیم دی دھی قبر چلتی ہے سین دے قدمہ تے ہتھ رکھ کے دیئے سین تیرے رخسار کیوں زخمی نے تیدے پیر کیوں زخمی نے اول حسین بادشاہ دی دھی دا میت اللہ ہے کم دے میت چو آواز آئیے میں پیو دے موندوں دے دی ہم میں دے موند تے ظلم کریں دے ہم میں پیو دے موندوں دے دی ہم میں دے موند تے ظلم کریں دے ہم جتھے رستے وچ رہ جاوا میں کو گھوڑے لال بھجے دے گھناو تب در لے وہ سین دے کوئی بندہ نہ اٹھے جی میں تو آنو اور در وکھاوا جیڑے یمن تو پیو منگوایا ہے پیو چاوا نال منگائے دھی ہنڈائے کوئی نہ ا
ਅਜ਼ਾਦਾਰੋ ਐ ਦੁਰ ਨੇ ਜਿਹੜੇ ਪਿਓ ਯਮਨ ਚ ਮੰਗਵਾਏ ਧੀ ਹਟਾਏ ਕੋਈ ਆਖਰੀ ਵੈਣ ਸੁਣੋ ਬਹਿ ਜਾ ਮੇਰੀ ਧੀ ਕਲਾਜ਼ਾ ਬਹਿ ਮੈਂ ਇੱਕ ਵੈਣ ਕਰਾਂ ਅੱਲਾ ਤੇਰੀ ਜ਼ਿੰਦਗੀ ਦਰਾਜ਼ ਫਰਮਾਵੇ ਮਾਂ ਪਿਓ ਨੂੰ ਖੁਸ਼ੀਆਂ ਨਸੀਬ ਹੋਣੀ ਸਹੀ ਆਜ਼ਾਦੀ ਏ ਔਖੀ ਜ਼ਿੰਮੇਦਾਰੀ ਮੇਰੇ ਜ਼ਿੰਮੇ ਲਾਈ ਨਿੱਕੀ ਭੈਣ ਏ ਜਿਹੜੇ ਧੀਆਂ ਲੈ ਬੈਠੇ ਹੋ ਮਿੰਬਰ ਦੀ ਕਸਮ ਮੇਰੇ ਜਿਗਰ ਤੇ ਖੰਜਰ ਪਿਆ ਚੱਲਦਾ ਏ ਇਬਰਾਹੀਮ ਦੀ ਧੀ ਸੈਣ ਦੇ ਕਦਮਾਂ ਤੇ ਹੱਥ ਰੱਖ ਕੇ ਦੀਏ ਸੈਣ ਔਖਾ ਵੇਲਾ ਕਿਹੜਾ ਆਇਆ ਆਈ ਉੱਚਾ ਰੁਨੀਏ ਹੁਸੈਨ ਬਾਦਸ਼ਾਹ ਦੀ ਧੀ ਰੋ ਰੋ ਕੇ ਆ ਦੀਏ ਚਾਚੇ ਦੇ ਟੁਰਣ ਦੀ ਦੇ ਰਹਾਈ ਸਾਕੋ ਨੌ ਨੌ ਮੀਲ ਟੁਰਾਇਆ ਨੇ ਮਾਤਮ ਕਰੋ ਨਾ ਜਾਂਦੇ ਮਜ਼ਹਬ ਚ ਜਾਏ ਅੱਜ ਦੀ ਰਾਤ ਨਾ ਰੋਸੇ ਕਬਰ ਚ ਯਾਦ ਆਵੇ ਜੋ ਜ਼ਾਕਿਰ ਹੁਸੈਨ ਦੀ ਧੀ ਦਾ ਰੁਲਣ ਪੜਦਾ ਰਿਹਾ ਤੂੰ ਅਮੀਰ ਬਣ ਕੇ ਬੈਠ ਬੀਬੀ ਆਦੀ ਚਾਚੇ ਦੇ ਟੁਰਣ ਦੀ ਦੇ ਰਹਾਈ ਸਾਕੂ ਨੌ ਨੌ ਮੀਲ ਟੁਰਾਇਆ ਨੇ ਜਿੱਥੇ ਥੱਕ ਕੇ ਮੈਂ ਬਹਿ ਜਾਵਾਂ ਮੈਂ ਕੋ ਝਿੜਕਾ ਲਾਲ ਉਠਾਇਆ ਆਖਰੀ ਵੈਣ ਕਰਨ ਲੱਗਾ ਜਿਹੜੇ ਮਾਤਮੀ ਬੈਠੇ ਹੋ ਰਵਾਵਣ ਮਕਸਦ ਮਾਰਨ ਮਕਸਦ ਨਹੀਂ ਇਬਰਾਹੀਮ ਦੀ ਧੀ ਤੀਜੀ ਵਾਰ ਕਬਰ ਚ ਬਾਹਰ ਆਈਏ ਇਬਰਾਹੀਮ ਦੀ ਨੁਹਾਨ ਲਾ ਕੇ ਦੇ ਜੋ ਸੈਣ ਨੂੰ ਆਖ ਬਾਬਾ ਪਿਆ ਦੇ ਜ਼ਖਮ ਧੋਵਣ ਦੇ ਕੰਨਾਂ ਦੇ ਜ਼ਖਮੀ ਹੋਵਣ ਦਾ ਨਾਮ ਆਇਆ ਏ ਇਬਰਾਹੀਮ ਦੀ ਧੀ ਕਬਰ ਚ ਲੈ ਕੇ ਆ ਦੀ ਸੈਣ ਮੇਡਾ ਬਾਬਾ ਹੀ ਮਿੰਨਤ ਕਰੇ ਦੇ ਜੋ ਕੰਨਾਂ ਦੇ ਜ਼ਖਮ ਧੋਵਣ ਦੇ ਜ਼ਖਮਾਂ ਦੇ ਧੋਵਣ ਦਾ ਨਾਮ ਆਇਆ ਏ ਹੁਸੈਨ ਬਾਦਸ਼ਾਹ ਦੀ ਧੀ ਦੀ ਲਾਸ਼ ਕਦੇ ਸੱਜੇ ਕਰਵਟ ਬਦਲਵੈਂਦੀ ਏ ਕਦੇ ਖੱਬੇ ਕਰਵਟ ਬਦਲਵੈਂਦੀ ਏ ਬੀਬੀ ਦੇ ਕਦਮਾਂ ਤੇ ਹੱਥ ਰੱਖ ਕੇ ਇਬਰਾਹੀਮ ਦੀ ਧੀ ਆਦੀਏ ਸੈਣ ਕਬਰ ਚ ਬੇਚੈਨ ਕਿਉਂ ਏ ਰੋ ਰੋ ਕੇ ਆਦੀਏ ਮੈਡੇ ਮੂੰਹ ਤੇ ਪਾਣੀ ਨਾ ਪਾਵੇ ਮੈਡੇ ਅਸਗਰ ਪਾਣੀ ਪੀਤਾ ਨਹੀਂ ਮੈਂ ਕੋ ਜ਼ੁਲਮ ਤੇ ਦੱਸ ਜਿਹੜਾ ਸਿਮਰ ਸ਼ਕੀ ਨੇ ਕਰਬਲਾ ਕੇ ਕੀਤਾ ਇਹਨਾਂ ਬਾਦ ਸ਼ਹਾਦਤ ਬਾਬੇ ਦੀ ਰੋ ਰੋ ਕੇ ਆਦੀਏ ਇਹਨਾਂ ਬਾਦ ਸ਼ਹਾਦਤ ਬਾਬੇ ਦੀ ਸਾਡੇ ਸਰ ਤੂੰ ਚਾਦਰਾਂ ਖਸੀਆਂ ਪੜਦਾ ਪਿਆ ਸਜਾਦ ਦੀ ਭੈਣ ਉਹ ਸਕੀਨਾ ਕੋਈ ਇਹੋ ਜਿਹੀ ਮੌਤ ਆਈ ਹੋ ਕੈ ਜ਼ਾਲ ਮੇ ਆਉਂਦੇ ਦੁਰ ਲਾਲ ਕੈ ਘੋੜਿਆ ਨਾਲ ਬਿਸਮਿਲ੍ਲਾ ਬਿਸਮਿਲ੍ਲਾ ਔਖੀ ਗੱਲ ਹੈ ਜੀ ਬਿਸਮਿਲ੍ਲਾ ਕਰਾ ਜ਼ਾਲਮੇ ਆਉਂਦੇ ਦੁਰ ਲਾਲ ਕੈ ਘੋੜਿਆਂ ਨਾਲ ਮਾਵਾਂ ਭੈਣਾਂ ਧੀਆਂ ਇੱਕ ਵੈਣ ਕਰਾ ਅਜ਼ਾਦਾਰ ਹੁਸੈਨ ਬਾਦਸ਼ਾਹ ਦਾ ਹਰ ਬੰਦੇ ਦਾ ਦਿਲ ਚਾਹੁੰਦਾ ਜੋ ਧੀ ਨੂੰ ਸ਼ਾਦੀ ਤੇ ਦੁਰ ਦੇਵਾਂ ਜਿਹੜੇ ਧੀਆਂ ਦੇ ਪੇਕੇ ਬੈਠੇ ਮੇਰੇ ਨਾਲ ਤਾਵਨ ਕਰੇ ਮੈਂ ਸਈਦ ਹੋ ਕੇ ਮਿੰਨਤ ਕਰੇ ਨਾ ਜੱਡਾਂ ਧੀਆਂ ਜਵਾਨ ਹੋਵਣ ਕੰਨਾਂ ਦੇ ਦੁਰ ਜ਼ਰੂਰ ਪਵਾਵੇ ਜੱਡਾਂ ਪਵਾਵੇ ਹੱਥ ਜੋੜ ਕੇ ਆਖੇ ਸਮਝੇ ਧੀ ਇਹ ਕੋਈ ਕੀਮਤੀ ਮਾਲ ਏ ਮਤਾਂ ਔਖਾ ਵੇਲਾ ਆਵੇ ਭਿਰਾ ਚੰਗਾ ਨਾ ਜਾਣ ਇਹ ਦੁਰ ਔਖੇ ਵੇਲੇ ਕੰਮ
روان لو شام جبرا دے زیور چمکے آدھی آئی سجاد رونا نہ کرم میں کوئی کفن منگنا ہے جیڑی آدھی سجاد کفن ہونا بھی راوا تو منگی دائے جیڑے وطن تے وسد ہوئے ہو تو ایک بیمار ہے دو جا رات ودا رونا ہے جیدے سگرائے تے بابا ملا ਪੜਦਾ ਪਿਆ ਤੋ ਐ ਜੈ ਕੈਦੀ ਤਾਰੀਖ ਦਸਾਏ ਜਿਹੜੇ ਗੁਜ਼ਰਨ ਵਿੱਚ ਦੁਨੀਆ ਦੇ ਹੋ ਜਿਹੜੇ ਜੀਂਦਿਆਂ ਵਤਨ ਤੇ ਨਹੀਂ ਆਏ ਰਹੇ ਕੈਦੀ ਮਰਨ ਦੇ ਦੋ ਕੈਦੀਆਂ ਦੀ ਗੱਲ ਕੀਤੀ ਹੈ ਉਹਨਾਂ ਦਾ ਤਾਰਫ ਸੁਣੋ ਤੇ ਮੈਂਬਰ ਛੋੜਾਂ ਬਿਸਮਿਲਲਾ ਕਰਾਂ ਓ ਜਿਹੜੇ ਜੀਂਦਿਆਂ ਵਤਨ ਤੇ ਨਹੀਂ ਆਏ ਰੇ ਕੈਦੀ ਮਰਨ ਦੇ ਉਹ ਦੋ ਕੈਦੀ ਕੌਣ ਹਨ ਓ ਮੈਂ ਦੱਸਾਂ ਤੁਹਾਨੂੰ ਪੜਦਾ ਪਿਆ ਇੱਕ ਦੀਆਂ ਰੱਸੀਆਂ ਵਦਾ ਮੂੰਹ ਨਾਲ ਖੋਲੇ ਵਿੱਚ ਸ਼ਾਮ ਦੇ ਪੀਰ ਸਜਾ ਦੇ ਉਹ ਬਹੇ ਦੇ ਜ਼ੇਵਰ ਮਹਿਮੂਦ ਲਹਾਏ ਸੁਣ ਵੈਣ ਹੁਸੈਨ ਮਦੀਨੇ ਤੋਂ ਮੂੰਹ ਕਰਕੇ ਆਦੇ ਜ਼ਮਾਨੇ ਦਾ ਰਸੂਲ ਮੇਰੀ ਦਰਦਾ ਜੀ ਭਈਵਾਲ ਦੁਨੀਆ ਤੋਂ ਟੁਰ ਗਈ ਆਈ ਜਿਹੜੀ ਪਿਓ ਦੇ ਕਾਤਲ ਦੇ ਹੰਗਰ ਚ ਹੱਥ ਪਾ ਕੇ ਆਦੀ ਨਮਾਰੇ ਦੇ ਛੁੜਾ ਵੀ ਨਾਲ ਮਾਰੇ ਗਏ ਬਾਬਾ ਜ਼ਬਲਾਨ ਸਲਵਾਤ।